ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇਸ ਰੀਆਰਡਰ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲੀ ਚੀਜ਼ ਆਪਾਂ ਇਸ ਨੂੰ ਸਕਿਮ ਅਤੇ ਸਕੈਨ ਕਰਦੇ ਹਾਂ ਅਤੇ ਪਤਾ ਲਾਉਂਦੇ ਹਾਂ ਕਿ ਇਸ ਦੇ ਵਿੱਚ ਕਿਸ ਦੇ ਬਾਰੇ ਗੱਲ ਹੋ ਰਹੀ ਹੈ। ਇਸ ਨੂੰ ਸਕਿਮ ਅਤੇ ਸਕੈਨ ਕਰਕੇ ਆਪਾਂ ਨੂੰ ਪਤਾ ਲੱਗਦਾ ਹੈ ਕਿ ਇਸ ਦੇ ਵਿੱਚ ਪਾਂਡਾਸ ਦੇ ਬਾਰੇ ਗੱਲ ਹੋਈ ਹੈ, ਕਾਲਰਸ ਦੇ ਬਾਰੇ ਗੱਲ ਹੋਈ ਹੈ, ਇੰਡੀਵਿਜੂਅਲ ਪਾਂਡਾਸ ਦੀ ਗੱਲ ਹੋਈ ਹੈ ਅਤੇ ਅਗੇਨ ਫਿਰ ਪਾਂਡਾਸ ਦੀ ਗੱਲ ਹੋਈ ਹੈ। ਹੁਣ ਆਪਾਂ ਆਪਣਾ ਟੌਪਿਕ ਸੈਂਟੈਂਸ ਲੱਭਾਂਗੇ। ਟੌਪਿਕ ਸੈਂਟੈਂਸ ਲੱਭਣ ਦੇ ਲਈ ਆਪਾਂ ਹਰ ਇੱਕ ਲਾਈਨ ਦੇ ਫਿਊ ਵਰਡਸ ਰੀਡ ਕਰਾਂਗੇ ਤੇ ਪਤਾ ਲਾਵਾਂਗੇ ਕਿ ਇਹ ਆਪਣਾ ਟੌਪਿਕ ਸੈਂਟੈਂਸ ਹੋ ਸਕਦਾ ਹੈ ਜਾਂ ਨਹੀਂ। ਬਟ ਇਨ 2010 ਐਂਡ 2011 ਬਟ ਦਾ ਮਤਲਬ ਕੀ ਹੁੰਦਾ ਹੈ ਕਿ ਪਰ। ਬਟ ਆਪਾਂ ਉਦੋਂ ਯੂਜ਼ ਕਰਦੇ ਹਾਂ ਜਦੋਂ ਆਪਾਂ ਕਿਸੇ ਸਟੇਟਮੈਂਟ ਨੂੰ ਕੰਟਰਾਡਿਕਟ ਕਰਨਾ ਹੋਵੇ, ਮਤਲਬ ਉਹਦੇ ਤੋਂ ਪਹਿਲਾਂ ਆਲਰੇਡੀ ਇੱਕ ਸਟੇਟਮੈਂਟ ਹੁੰਦੀ ਹੈ, ਤਾਂ ਕਰਕੇ ਆਪਣੀ ਇੰਟਰੋਡਕਸ਼ਨ ਆਪਣਾ ਟੌਪਿਕ ਸੈਂਟੈਂਸ ਨਹੀਂ ਹੋ ਸਕਦਾ। The callers transmitted each animal's position every 4 hours for up to 2 years. Which animal? ਆਪਾਂ ਨੂੰ ਇਹ ਨਹੀਂ ਪਤਾ ਕਿ ਕਿਹੜੇ ਐਨੀਮਲ ਬਾਰੇ ਗੱਲ ਹੋਈ ਹੈ, ਕਿਹੜੇ ਕਾਲਰਸ ਦੀ ਗੱਲ ਹੋਈ ਹੈ, ਮੀਨਸ ਇਹ ਵੀ ਆਪਣੀ ਇੰਟਰੋਡਕਸ਼ਨ ਨਹੀਂ ਹੈ। The team found that the home ranges of individual pandas. Team found ਮਤਲਬ ਉਹਨਾਂ ਨੇ ਲੱਭਿਆ। ਇੱਥੇ ਇੱਕ ਤਰ੍ਹਾਂ ਦਾ ਰਿਜ਼ਲਟ ਦਿੱਤਾ ਗਿਆ ਹੈ। ਜੋ ਰਿਜ਼ਲਟ ਹੁੰਦਾ ਹੈ ਉਹ ਹਮੇਸ਼ਾ ਐਂਡ ਤੇ ਆਉਂਦਾ ਹੈ, ਤਾਂ ਕਰਕੇ ਇਹ ਆਪਣਾ ਟੌਪਿਕ ਸੈਂਟੈਂਸ ਆਪਣੀ ਇੰਟਰੋਡਕਸ਼ਨ ਨਹੀਂ ਹੈ। Next is, we know very little about wild pandas because they are so rare and live in almost impenetrable forest. ਇੱਥੇ ਆਪਣੇ ਕੋਲ ਫੁੱਲ ਇਨਫੋਰਮੇਸ਼ਨ ਹੈ, ਨਾਲ ਹੀ ਨਾਲ ਇਹ ਸੈਂਟੈਂਸ ਇੱਕ ਇੰਡੀਪੈਂਡੈਂਟ ਸੈਂਟੈਂਸ ਹੈ, ਤਾਂ ਕਰਕੇ ਇਹ ਆਪਣੀ ਇੰਟਰੋਡਕਸ਼ਨ ਹੈ। ਨੈਕਸਟ ਆਪਾਂ ਇਸ ਤੇ ਪੇਅਰ ਬਣਾਵਾਂਗੇ। ਪੇਅਰ ਬਣਾਉਣ ਦੇ ਲਈ ਜੋ ਆਪਾਂ ਪਹਿਲਾਂ ਇਸ ਨੂੰ ਰੀਡ ਕਰਦੇ ਹਾਂ। We know very little about wild pandas because they are so rare and live in almost impenetrable forest. ਪਾਂਡਾਸ ਦੇ ਬਾਰੇ ਗੱਲ ਹੋਈ ਹੈ। ਨੈਕਸਟ ਇਜ਼ ਆਪਾਂ ਹੁਣ ਲੱਭਦੇ ਹਾਂ ਕਿ ਆਪਣਾ ਟੌਪਿਕ ਸੈਂਟੈਂਸ ਇਸ ਤੋਂ ਬਾਅਦ ਕੀ ਹੋ ਸਕਦਾ ਹੈ। ਜੇ ਦੇਖੀਏ ਤਾਂ ਆਪਣਾ ਜੋ ਸੈਕਿੰਡ ਸੈਂਟੈਂਸ ਹੈ ਉਸ ਦੇ ਵਿੱਚ ਕਾਲਰਸ ਦੇ ਬਾਰੇ ਗੱਲ ਹੋਈ ਹੈ, ਪਰ ਇੱਥੇ ਤਾਂ ਕਾਲਰਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ। ਨਾਲ ਹੀ ਦੇਖੀਏ ਦ ਟੀਮ ਫਾਊਂਡ, ਇਹ ਆਪਣਾ ਕਨਕਲੂਜਨ ਹੈ। ਇੱਥੇ ਗੱਲ ਕਿਸ ਦੇ ਬਾਰੇ ਹੋਈ ਹੈ, ਬਟ ਇਨ 2010 and 2011 ਵੈਨਿਸਾ ਹਲ State University and her colleagues were given permission to attach GPS tracking collars to 5 pandas. ਇੱਥੇ ਵੀ ਪਾਂਡਾਸ ਦੀ ਗੱਲ ਹੋਈ ਹੈ ਅਤੇ ਇੱਥੇ ਫਰਦਰ ਉਹਨਾਂ ਦੀ ਐਕਸਪਲੇਨੇਸ਼ਨ ਦਿੱਤੀ ਗਈ ਹੈ ਕਿ they are very rare, but what they have done, they have been getting permission to attach GPS tracking collars. ਇੱਥੇ ਹੁਣ ਕਾਲਰਸ ਦੀ ਗੱਲ ਹੋਈ ਹੈ ਤਾਂ ਆਪਣਾ ਨੈਕਸਟ ਸੈਂਟੈਂਸ ਕਾਲਰਸ ਦੇ ਨਾਲ ਮੈਚ ਹੋਣਾ ਚਾਹੀਦਾ ਹੈ। ਜੋ ਆਪਾਂ ਇੱਥੇ ਦੇਖੀਏ ਤਾਂ ਇਹ ਆਪਣਾ ਨੈਕਸਟ ਸੈਂਟੈਂਸ ਹੈ ਜੋ ਮੈਚਿੰਗ ਵਰਡ ਟੈਕਨੀਕ ਦੇ ਨਾਲ ਬਣਦਾ ਹੈ। ਇੱਥੇ ਦੱਸਿਆ ਗਿਆ ਹੈ ਕਿ GPS ਟਰੈਕਿੰਗ ਕਾਲਰਸ 5 ਪਾਂਡਾਸ ਦੇ ਨਾਲ ਲਗਾਏ ਇਸ ਵਾਲੇ ਯੂ ਦੇ ਵਿੱਚ। ਦੈਨ ਕੀ ਹੋਇਆ, ਦੀ ਕਾਲਰਸ ਟਰਾਂਸਮਿਟਡ ਈਚ ਐਨੀਮਲਸ ਪੋਜੀਸ਼ਨ, ਉਹਨਾਂ ਦਾ ਕੀ ਫੰਕਸ਼ਨ ਸੀ, ਉਹਨਾਂ ਨੇ ਕੀ ਕੀਤਾ। ਨੈਕਸਟ ਆਪਣੇ ਕੋਲ ਹੈ ਕਿ ਉਹਨਾਂ ਦੀ ਟੀਮ ਨੇ ਕੀ ਫਾਊਂਡ ਆਊਟ ਕੀਤਾ, ਰਿਸਰਚ ਦਾ ਰਿਜ਼ਲਟ ਕੀ ਨਿਕਲਿਆ, ਜੋ ਕਿ ਹੈ ਆਪਣਾ ਕਨਕਲੂਜਨ। Let's see how it goes. So our answer was correct. ਸਭ ਤੋਂ ਪਹਿਲਾਂ ਆਪਾਂ ਆਪਣਾ ਟੌਪਿਕ ਸੈਂਟੈਂਸ ਲੱਭਿਆ, ਨੈਕਸਟ ਉਹਨੂੰ ਪੇਅਰ ਅਪ ਕੀਤਾ, ਫਿਰ ਉਸਨੂੰ ਪੇਅਰ ਕੀਤਾ ਅਤੇ ਆਪਣਾ ਕਨਕਲੂਜਨ ਲੱਭਿਆ।